ഫാത്തിമത്തുൽ ഹുസൈൻ ഖുദാവന്ദ മുഹമ്മദ് വാലേ മുഹമ്മദ് യുജ്മത് ദവാസ്ത അസീം ഇബാദത് ഖുബൂൽ ഫർമ ഇസ് അഞ്ജുമാൻ ദാ ഇലേ ഇലാക്കാ ഇലേ മഹല്ലാ ദീഗർ മൊമിനീൻ നേ ഇസ് മിഷനേ ജിത്നാ കദമേ ദിർമേ സുഖനേ ജിത്നാ ഹിസ്സാ മിലായേ മാലിക് അജ്രേ അസീം അതാ ഫർമ ജിത്നേ മൊമിനീൻ മൊമിനാത് ജിത്തു ജിത്നേ കദം ചൽ കേ അയ്യാസിൽ മാലിക് കദം കദം തേ അജ്രേ അസീം അതാ ഫർമ ജോ മൊമിനീൻ മൊമിനാത് ബച്ചിയാ ബച്ചേ ബിമാരൻ തേക്ക് വാസ്താ ബിമാരേ കർബലാ സയ്യദ് സാജിദീൻ ദാ മിറല്ലാ ശിഫായ കുല്ലിയ കാമല വാജലാ അതാ ഫർമ ബിൽഖസൂസ് ഇക് മൊമിനൈ മഖസൂസ ബിമാരേ മാലിക് സെഹത് അതാ ഫർമ ഔർ സയ്യദ് ആബിദ് ഹുസൈൻ ഷാ സാഹിബ്നു സെഹത് അതാ ഫർമ സൈദി സാഹിബ്നു സെഹത് കാമലാ അതാ ഫർമ ഹാദിരീനി ചു ജിത്നേ ബിമാരൻ ശിഫായ കുല്ലിയ കാമല വാജലാ അതാ ഫർമ ജോ മൊമിൻ ബിഔലാദിൻ ബാബുൽ ഹവായിജ് ഷഹദാദ ഇലി അസ്ഗർ ദേ സദ്കെ ഔലാദ നരീനാ തു സർഫരാജ് ഫർമ ജോ മോമിൻ മഖറൂസ് ഇമാമ റിസാദ വാസ്താ മാലിക് കർജ്ജ ദൂർ ഫർമ ജോ ബേഗുനാഹ് ഖൈദീ ഇൻ 14 സാലാ ദേ ബേഗുനാഹ് ഖൈദീ ദാ വാസ്താ രിഹായ് നസീബ് ഫർമ ദീഗർ മർഹൂമീൻ ദേ ദരജാത് ബുലന്ദ് ഫർമ ബിൽഖുസൂസ് ഷഹദായ മില്ലത് ജാഫരിയാ ഷഹദായ മസ്ജിദ് അൽ ഹുസൈൻ ഔർ ആഗാ ഇമ്രാൻ ജഫർ സാഹിബ് ദേ ദരജാത് ബുലന്ദ് ഫർമ ഹാജ്രീൻ ദേ മർഹൂമീൻ ദേ ദരജാത് ബുലന്ദ് ഫർമ پورا شوب زمانہ عزت آل محمد دا واسطہ مالک ہر شریف دی عزت محفوظ فرما ملت اسلامیہ ملت تشیع نو اتفاق نصیب فرما دہشت گرداں نو نیستو نابود فرما سارے ملک پاکستان نو استحکام عطا فرما محمد والے محمد دی عظمت دا واسطہ سارے دے صغیرہ کبیرہ گناہ معاف فرما سنو اپنے اپنے واجبات ادا کرن دی جرات عطا فرما محرمات شرعیہ توں بچن دی توفیق عطا فرما ਸਾਡੀ ਪਹਿਲੀ ਔਰ ਆਖਰੀ ਦੁਆ ਇਮਾਮੇ ਬਰਹਕ ਦੇ ਜ਼ਹੂਰ ਏ ਤਾਜੀਲ ਫਰਮਾ ਸਾਨੂੰ ਇਸ ਕਾਬਿਲ ਬਣਾ ਸਾਂ ਇਮਾਮ ਦੀ ਜ਼ਿਆਰਤ ਮੁਸ਼ਰਫ ਹੋ ਸਕੀ ਯਾ ਮੈਂ ਅਕਬਲ ਉਲ ਯਸੀਰ ਵ ਯਾਫੋ ਅਨਿਲ ਕਸੀਰ ਬਿਜਾਹ ਮੁਹੰਮਦ ਵ ਆਲਿਹ ਅਤਹਾਰ ਬਿਫਜ਼ਲਿ ਕਾ ਵ ਰਹਿਮਤ ਕਾ ਯਾ ਅਰਹਮਰ ਰਾਹਿਮੀਨ ਬਾਵਾਜ ਬਲੰਦ ਸਲਾਵਾਤ ਇਮਾਮੇ ਜ਼ਮਾਨਾ ਦੀ ਯਾਮਦ ਉਲ ਸਲਮ ਦੀ ਵਾਸਤੇ ਵੀ ਬਾਵਾਜ ਬਲੰਦ ਸਲਾਵਾਤ صلی اللہ علی محمد و علی محمد بیمار مومنین و مومنات دی شفایا بی واسطے بھی باواز بلند صلوات اللہ صلی اللہ علی محمد و علی محمد مرحومین مومنین و مومنات دے بلندی یہ درجات واسطے اور بالخصوص شہداء مسجد الحسین اور بالخصوص بھائی عمران ظفر دے بلندی یہ درجات واسطے باواز بلند صلوات صلی علی محمد و آل محمد نعرہ تکبیر اللہ اکبر مہربانی نعرہ رسالت شکریہ نعرہ حیدری یا علی علیہ السلام جزاک اللہ حسینیت یزیدیت محمد و آل محمد جمیع دشمنات لعنت سیدہ سلام اللہ علیہا دشمنات لعنت ایک ایسی صلوات پڑھو مجلس معطر ہو جائے اللہم ماشاءاللہ لا حول ولا قوۃ الا باللہ العلی العظیم اعوذ باللہ من الشیطان اللین الرجیم بسم اللہ الرحمن الرحیم ربی اشرح لی صدری ویسر لی امری واحلل عقدۃ من لسانی یفقهوا قولی اللهم نور قلوبنا بولایۃ آل محمد صلوات حسبنا اللہ ونعم الوکیل نعم المولا ونعم النصیر فویدو امری اللہ ان اللہ بصیر بالعباد بلند الصلوات
والصلاه والسلام على من كان نبيا وآدم بين الماء والدين نبي ذات الصوني صلوات صاحب تاج والمراج والبراك والعلام سيدنا وشفينا وطبيب قلوبنا بالقاسم محمد الذي ودينة المسجد والمنبر فاته الهد والبدر والهنائي وبير العالم أبي الله حسن والحسين سيد الأولياء إمام الهدى أمير المؤمنين موتر كرزبا والصلاة والسلام على السيدة الجليلة المخدومات المظلومات محرومات عن حق ميراث أبي التي قاولت صبة العين يا مصائب لو أنها صبت على الأيام سرنا ليالي والصلاة والسلام على وعلى حسن الأمير المعصوم المسموم بسم الجفا وعلى حسين الغريب المظلوم مقتول المذبوح من الكفاف في الكربلاء يوم عاشوراء الذي قال عند وقت الفداء من القيام يا زينب ويا أم كلثوم ويا سكينة ويا رقية ويا فزة جارية أمي ظهر عادت زخمي آئے تيت كافي آئے میں پڑھنا مصائب دا جملہ ہے تہم کافی سارا ہو گیا گرمی بھی ہے میں چاہتا عزاداراں نوں زیادہ زحمت نہ ہوئے چونکہ مظلوم کربلا دی شہادت جملے اج بھی محرم ہے تو انشاءاللہ 24 محرم الحرام دی مجلس بھی ایتھے ہے وہ بھی میں پڑھ سا اور 26 محرم الحرام قبلہ کشمی صاحب دے کول بھی مجلس عزام گلشن سردار کلونی اور مولا امام سجاد دا تابوت بھی ہے مولا امام زین العابدین دا اتھے بھی میں پڑھنا ہے اور پھر 24 محرم مدرسہ جامع شہید مطہری جس دے وچ عشرہ سجادی ادی مجالس جاری ہیں وہ بھی میں انشاءاللہ آخری مجلس میں پڑھنی ہے تب برامدگی ہے تابوت امام سجاد وہ بھی پڑھنا ہے میں چاہتا کہ میں جملہ مصائب دا پڑھا کافی دیر ہو گئی تسا مجلس تشریف فرماؤ گرمی ہے میں چاہتا زیادہ دیر مومنین و عزاداراں زحمت نہ ہوئے بس اتنا آدھا مک گئی فوج بھرا مارے گئے پتر مارے گئے مہمان مارے گئے ترائے دہڑے اندہ تسہ اکبر دا بابا بزرگو فقط تسہ نہیں بلکہ ترائے دہڑے اندہ تھک ہو جائی ہے کہ ساری لیاڑ بھراما پتران دیاں مہمانا لاش دیاں لاشاں چاہ چاہ کے حسین تھک کہیں کیتی کوئی چپ کر گئے اکبر جے بچڑے دی لاش چامنا سوکھی ہے اکبر دی لاش چاہینے تمہارا نے قاسم چامن گئے تمہارا نے زخمی اتنا ہے جتوں گزر دے زمین درنگ سرخ ہو گئے دے ہائے میں کیڑا لفظ آکھے مصائب آبرو کٹے ہوئے دندان شہیدن پاگ دے پیچ کھل کے گلے چاہے ہوئے مقتل اچھ کھڑا ہے پہلے خیمے نہیں آیا پہلے مقتل اچھا کھڑا ہے
ਨਾਦਰ ਯਮੀਨ ਅਨ ਵਸ਼ਿਮਾਲਾ ਸੱਜੇ ਵੀ ਡਿੱਠਸ ਅਤੇ ਖੱਬੇ ਹੁਸੈਨ ਨੂੰ ਸਜਣ ਯਾਦ ਆਏ ਹਕਲ ਮਾਰੀਸ ਐਨਾ ਐਨਾ ਬੁਨੱਈਆ ਅਲੀ ਉਹ ਨੀਲ ਅਖਬਾਰ ਐਨਾ ਐਨਾ ਇਖਵਾਨੀ ਕਿੱਥੇ ਤੁਰ ਗਏ ਮੇਰੇ ਸੋਹਣੇ ਵੀਰਾ ਮੈਂ ਤੁਹਾਡਾ ਆਕਾ ਮੈਂ ਤੁਹਾਡਾ ਸਰਦਾਰ ਹਾਂ ਮੈਂ ਇੱਕ ਦਫ਼ਾ ਸੱਦਾ ਨਾ ਤੁਸਾਂ ਕਈ ਦਫ਼ਾ ਭੱਜ ਆਉਂਦੇ ਆਵੇ ਸਬੀਰਾ ਦਿਨ ਮੈਂ ਏਡਾ ਗਰੀਬ ਹਾਂ ਮੈਂ ਸੜੇ ਨਾ ਮੈਂ ਕੋਈ ਜਵਾਬ ਨਾ ਦੇ ਅੱਲਾ ਜੰਨਤ ਜਾ ਦੇਵੇ ਮਰੋ ਮਾਸ਼ਿਕ ਕਿਆਮਤ ਨੂੰ ਮੈਂ ਸਾਹਿਬ ਦਾ ਬਹੁਤ ਬੜਾ ਇੱਕ ਨਾਮ ਆਈ ਉਹ ਫਰਮੈਂਦੇ ਹੁੰਦੇ ਹਨ ਹੁਸੈਨ ਕਾਇਨਾਤ ਦੇ ਮੁਰਦਿਆਂ ਨੂੰ ਸੜਿਆ ਮੁਰਦੇ ਵੀ ਬੋਲੇ ਨਾ ਮੁਰਦੇ ਨਾ ਇਹਨੇ ਕਰਬਲਾ ਦੇ ਸ਼ਹੀਦ ਆਏ ਜਿਹੜੇ ਸ਼ਬੀਰ ਹਕਲ ਮਾਰੀ ਨਾ ਆਏ ਨਾ ਇਖਵਾਨੀ ਕਿੱਥੇ ਤੁਰ ਗਏ ਹੋ ਮੇਰੇ ਸੋਹਣੇ ਭਾਈਓ ਮੇਰੇ ਸੋਹਣੇ ਸੰਗਤੀਆਂ ਸ਼ੋਹਦਾ ਦੀਆਂ ਲਾਸ਼ਾਂ ਤੜਪੀਆਂ ਕੱਪੇ ਗਲੀ ਚ ਆਵਾਜ਼ ਲੱਭੇਕ ਮੌਲਾ ਸ਼ਬੀਰ ਆਖੇ ਤੁਸਾਂ ਟੁਰ ਗਏ ਹੋ ਤੁਸਾਂ ਆਪਣਾ ਹੱਕ ਅਦਾ ਕਰ ਗਏ ਤੁਸਾਂ ਨਹੀਂ ਆਵਣਾ ਮੈਂ ਆਵਣੇ ਮੈਂ ਆਉਂਦਾ ਪਿਆ ਵਤ ਖੇਮੇ ਦੇ ਬਾਹਰੋਂ ਆਖੜੇ ਨਹੀਫ ਜੇ ਲਹਿਜੇ ਨਾਲ ਹੱਕਲ ਮਾਰੀ ਸੀ ਅੰਮਾ ਦੀ ਜਾਈ ਮੇਰਾ ਆਖਰੀ ਸਲਾਮ ਐ ਮੈਂ ਉਹਨੇ ਖੁਤਬਾ ਪੜ੍ਹੇ ਮੈਂ ਜੁਮਲੇ ਪੜ੍ਹੇ ਨਰਬੀ ਦੇ ਅੱਲਾ ਜੀ ਕਾਲ ਇਹਦਾ ਵਕਤ ਅਲਵਿਦਾ ਹੈ ਮਿਨਲ ਖਿਆਮ ਯਾ ਉਖਤੀ ਜ਼ੈਨਬ ਹਰ ਬੀਬੀ ਦਾ ਨਾਂ ਚਾਹ ਕੇ ਸਲਾਮ ਕੀਤਾ ਸੀ ਅੰਮਾ ਦੀ ਜਾਈ ਆਲੀਆ ਭੈਣ ਮੇਰਾ ਸਲਾਮ ਕੁਲਸੁਮ ਭੈਣ ਮੇਰਾ ਸਲਾਮ ਰੁਕਈਆ ਭੈਣ ਮੇਰਾ ਸਲਾਮ ਹਰ ਬੀਬੀ ਦਾ ਨਾਂ ਚਾਹ ਕੇ ਕਾਸਿਮ ਦੀ ਮਾਂ ਉਮੇ ਫਰਵਾ ਮੇਰਾ ਸਲਾਮ ਉਮੇ ਲੈਲਾ ਮੇਰਾ ਆਖਰੀ ਸਲਾਮ ਮੇਰੀ ਮਾਸੂਮਾ ਦੀ ਮੇਰਾ ਆਖਰੀ ਸਲਾਮ ਵਤ ਆਖਿਰ ਤੇ ਫਰਮਾਇੰਦੇ ਨਾ ਮੇਰੀ ਮਾਂ ਦੀ ਦਾਈ ਫਿਜ਼ਾ ਮੇਰਾ ਆਖਰੀ ਸਲਾਮ ਵਤ ਫਰਮਾਇੰਦੇ ਨਾ ਅਲਾਏ ਕੁੰਨਾ ਮਿੰਨੀ ਸਲਾਮ ਕੁੰਨਾ ਦਾ ਲਫ਼ਜ਼ ਉੱਥੇ ਇਸਤੇਮਾਲ ਹੁੰਦਾ ਜਿੱਥੇ ਮਰਦ ਰਿਹਾ ਹੀ ਕੋਈ ਨਾ ਹੋਵੇ ਹਾਏ ਮੈਂ ਬੜਾ ਲਫ਼ਜ਼ ਆਖੇ ਸ਼ਬੀਰ ਜੇ ਲਿਆ ਅਕਲ ਮਾਰੀ ਨਾ ਤੜਪੀ ਖੇਮੇ 'ਚ ਅਮਾ ਫਿਜ਼ਾ ਸ਼ਬੀਰ ਨੂੰ ਆਖ ਸਲਾਮੀ ਆਖਰੀ ਉਹੀ ਖੇਮੇ ਦੇ ਬਾਹਰੋਂ ਬਹਿਣਾ ਬਿਰਾਵਾਂ ਦੇ ਪਰਦੇ ਨਹੀਂ ਆਉਂਦੇ ਇੱਕ ਵਾਰੀ ਖੇਮੇ ਆ ਸ਼ਬੀਰਾ ਦਿਨ ਆਂਦਾ ਮਿਲਣ ਪਿਆ ਲੇਕਿਨ ਮੈਂ ਜ਼ਖਮੀ ਇਤਨਾ ਮਤਾਂ ਕੋਈ ਮਸਤੂਰ ਮਰਨਾ ਉਹਨੇ ਵੀ ਆ ਕੋਈ ਨਾ ਮੋਇਆ ਮੇਰੀ 4 ਸਾਲਾਂ ਦੀ ਵੀ ਬਸ ਸ਼ਬੀਰ ਖੇਮੇ ਆਇਆ ਬੀਬੀ ਦਾ ਹੁਕਮ ਮੰਨ ਕੇ ਹਰ ਬੀਬੀ ਨੂੰ ਪਰਚਾਇਆ ਕੈਂਕੂ ਆਕਸ ਤੇਰੇ ਅਕਬਰ ਦੇ ਵੱਡੇ ਅਰਮਾਨ ਕੈਂਕੂ ਆਕਸ ਤੇਰੇ ਕਾਸਿਮ ਦੇ ਵੱਡੇ ਅਰਮਾਨ ਹਰ ਬੀਬੀ ਨੂੰ ਪਰਚਾ ਕੇ ਵੱਤ ਬੀਬੀਆਂ ਫਰਮਾਏ ਹੈ ਹੁਸੈਨ ਸਾਕੂ ਤੋਂ ਪਰਚਾਈਂਦਾ ਹਾਏ ਸਾਕੂ ਪਰਚਾਈਂਦਾ ਤਾਂ ਤੇਰੇ ਅਕਬਰ ਦੇ ਵੱਡੇ ਅਰਮਾਨ ਤੇਰੇ ਗਾਜ਼ੀ ਦੇ ਵੱਡੇ ਅਰਮਾਨ ਤੇਰੇ ਕਾਸਿਮ ਦੇ ਉਹਨੂੰ ਮੁਹੰਮਦ ਦੇ ਵੱਡੇ ਅਰਮਾਨ ਇੱਥੇ ਹੀ ਪੁੱਛਸ ਅੰਮਾ ਦੀ ਜਾਈ ਮੇਰੀ ਪੱਗ ਦਾ ਵਾਰੇ ਸੱਜਾਦ ਇਹ ਕਰਬਲਾ ਇਹ ਸਾਕੂ ਮਿਲੀਏ ਕਰਬਲਾ ਚੋ ਦਰਸ ਇਹ ਜ਼ਿਕਰ ਦੇ ਵਿੱਚ ਫਿਕਰ ਦਾ ਲਫ਼ਜ਼ਾਂ ਦਾ ਅੰਮਾ ਦੀ ਜਾਈ ਮੇਰੀ ਪੱਗ ਦਾ ਵਾਰੇ ਸੱਜਾਦ ਫਰਮੈਂਦੇ ਨੇ ਬਿਸਤਰੇ ਬਿਮਾਰੀ ਤੇ ਸੁੱਤੋਏ ਆ ਭੈਣ ਬਿਰਾ ਵੱਲ ਕੇ ਵਹਿੰਦੇ ਇਹਨੂੰ ਭੈਣ ਬਿਰਾ ਟੁਰੇ ਨੇ ਇਹਨੂੰ ਸੱਜਾਦ ਬਾਬੇ ਤੋਂ ਆਉਂਦਾ ਡਿੱਠੇ ਹਕਲ ਮਾਰੀ ਬਾਕਿਰ ਦੀ ਮਾਂ ਮੈਨੂੰ ਸਹਾਰਾ ਦੇ ਮੇਰਾ ਇੱਜ਼ਤ ਅੱਲਾ ਬਾਬੇ ਆਉਂਦੇ ਮੈਂ ਉੱਠ ਕੇ ਆਪਣੇ ਬਾਬੇ ਦਾ ਇਸਤਕਬਾਲ ਕਰਾਂ ਸੱਜਾਦ ਉੱਠੇ ਸਹਾਰਾ ਲੈ ਕੇ ਨਾ ਬਾਬੇ ਦੇ ਇਸਤਕਬਾਲ ਵਾਸਤੇ ਵਧੂ ਆ ਮੰਗੀ ਕਰੋ ਕਿ ਜਵਾਨ ਦੇ ਸਾਹਮਣੇ ਪਿਓ ਜ਼ਖਮੀ ਨਾ ਆਵੇ ਹਾਏ ਜਵਾਨ ਬਜ਼ੁਰਗ ਬੈਠੇ ਹੋ ਉਹ ਜਵਾਨ ਗੈਰਤਮੰਦ ਮਰਨ ਤੋਂ ਪਹਿਲੇ ਮਰਵੈਂਦੇ ਸ਼ਾਹ ਜੀ ਜਿਹਦੇ ਸਾਹਮਣੇ ਜ਼ਖਮੀ ਹਾਲਤ 'ਚ ਬਾਬਾ ਆਵੇ ਡਿੱਠੇ ਨਾ ਸਜਾਦ ਬਾਬੇ ਨੂੰ ਜ਼ਖਮੀ ਵੱਧ ਔਖੇ ਟਾਈਮ ਸਜਣ ਯਾਦ ਆਉਂਦੇ ਨੇ ਇੱਥੇ ਹੀ ਸਜਾਦ ਨੂੰ ਸਜਣ ਯਾਦ ਆਏ ਨੇ ਬਾਬਾ ਇਹ ਹਾਲ ਜੋ ਬਣ ਗਈ ਐਨਾ ਹਬੀਬ ਸੈਯਦਾ ਦੇ ਕਦ ਕੋਤੇਲਾ ਐਨਾ ਐਨਾ ਮੁਸਲਿਮ ਅਬਨ ਔਸਜਾ ਸੈਯਦਾ ਦੇ ਕਦ ਕੋਤੇਲਾ ਐਨਾ ਐਨਾ ਜ਼ੁਹੈਰ ਇਬਨ ਕੈਨ ਸੈਯਦਾ ਦੇ ਕਦ ਕੋਤੇਲਾ ਪੁੱਛਦਾ ਏ ਸਜਾਦ ਦੱਸੇਂਦਾ ਏ ਹੁਸੈਨ ਗਾਜ਼ੀ ਦੇ ਮੁਰੀਦੋਂ ਵੱਤ ਉਹ ਨਾ ਚਾਹਸ ਜਿਹਦੇ ਆਸਰੇ ਤੇ ਜੈਨਾ ਵੇਰਾ ਕਾਈਏ ਅਦੇ ਬਾਬਾ ਐਨ ਅੰਮੇ ਯਾ ਲੱਬਾਸ ਮੇਰਾ ਚਾਚਾ ਗਾਜ਼ੀ ਸੈਯਦਾ ਦੇ ਕਦ ਕੋਤੇਲਾ ਮੇਰਾ ਲਾਲ ਸ਼ਹੀਦ ਹੋ ਗਏ ਉਸਲੇ ਤੜਪ ਕੇ ਆਦੇ ਚਾਚਾ ਗਾਜ਼ੀ ਸ਼ਹੀਦ ਹੋ ਗਏ ਸ਼ਬੀਰ ਫਰਮੇ ਹਾਂ ਮੇਰਾ ਲਾਲ ਵਦਾਦੇ ਬਾਬਾ ਚਾਚਾ ਗਾਜ਼ੀ ਸ਼ਹੀਦ ਹੋ ਗਿਆ ਤੁਸਾਂ ਜੋ ਏਡੇ ਜ਼ਖਮੀ ਹੋ ਬਤ ਮੈਨੂੰ ਦੱਸੋ ਐਨ ਅਖੀ ਅਲੀ ਉਹ ਨੇ ਲਖਬਾਰ ਬਾਬਾ ਮੇਰਾ ਸੋਹਣਾ ਭਰਾ ਕਿਤੇ ਟੁਰ ਗਿਆ ਤੁਸਾਂ ਜੋ ਏਡੇ ਜ਼ਖਮੀ ਹੋ ਇਮਾਮ ਤਜਰਬਾ ਕਰ ਚੁੱਕਾ ਜੋ ਭਰਾਵਾਂ ਦੀ ਮੌਤ ਕਮਰ ਤਰੋੜ ਛੁੜੇ ਦੀ ਹੈ ਸੈਯਦਾ ਦੇ ਸਜਾਦ ਤੂੰ ਕਿਹ ਤਾਂ ਪੁੱਛਦਾ ਰਾਸੇ ਮੈਂ ਕਿਹ ਤੱਕ ਦੱਸੇਂਦਾ ਰਾਸਾਂ ਇਸ ਖੇਮੇ 'ਚ ਹੀ ਕੁ ਤੂੰ ਬਚ ਗਿਆ ਹੈ
ਹਾਏ ਯਾ ਲਹਜ਼ੇ ਦਾ ਮਹਿਮਾਨ ਤੇਰਾ ਬਾਬਾ ਗਰੀਬ ਕਿਬਲਾ ਨਹੋਵੇਂ ਮਕਾਤਲ ਦੇ ਜੁਮਲੇ ਮੈਂ ਵਸੀ ਮੁਤਾਲਿਆ ਰੱਖਦਾ ਮਕਾਤਲ ਵਾਲੇ ਪਾਸੇ ਸਹਿਬੇ ਮਕਾਤਲ ਨੇ ਲਿਖਿਆ ਜਿਲੇ ਆਖੇ ਨਾ ਹੁਸੈਨ ਜੋ ਹੇਕ ਤੂੰ ਬਚ ਗਏ ਹੇਕ ਲਹਜ਼ੇ ਦਾ ਮਹਿਮਾਨ ਤੇਰਾ ਬਾਬਾ ਗਰੀਬ ਤੜਪ ਕੇ ਉੱਠੇ ਸਜਾਦ ਬਿਮਾਰੀ ਭੁੱਲ ਗਈ ਹੈ ਸਪਣੀ ਅਦਨੇ ਬਾਕਰ ਦੀ ਮਾਂ ਮੈਨੂੰ ਤਲਵਾਰ ਹੀ ਦੇ ਮੈਨੂੰ ਆਸਾਈ ਦੇ ਮੇਰਾ ਬਾਬਾ ਏਡਾ ਜ਼ਖਮੀ ਹੈ ਮੈਂ ਮੈਦਾਨ ਚ ਵੇਨਾ ਚੰਦ ਕਦਮ ਸਜਾਦ ਚੈਨ ਯਾ ਇਮਾਮ ਹਕਲ ਮਾਰੀਏ ਸਜਾਦ ਤੈਂ ਆਸਾਨ ਕੰਮ ਚੁਣ ਲਿਆ ਹਾਏ ਸਜਾਦ ਤੇਰੀ ਮਖਤਲ ਗਾ ਮੈਦਾਨ ਕਰਬਲਾ ਨਹੀਂ ਸਜਾਦ ਤੈਂ ਬਾਜ਼ਾਰਾਂ ਚ ਘੁਸਣਾ ਤੈਂ ਦਰਬਾਰਾਂ ਚ ਘੁਸਣਾ ਹੈ ਸਜਾਦ ਤੈਂ ਉੱਥਾਂ ਘੁਸਣਾ ਹੈ ਜਿੱਥਾਂ ਬੇਗੈਰਤ ਪੁੱਛੀ ਕਿੱਥਾਂ ਖੜੀਏ ਬਾਵੀ ਦੀ ਭੈਣ ਅਜਰਕੋ ਮਨ ਅੱਲਾ ਜਜ਼ਾਕ ਅੱਲਾ ਯਾ ਜ਼ਹਰਾ ਜਜ਼ਾਕ ਮੌਲਾ ਸਲਾਮਤ ਰੱਖੇ ਮੌਲਾ ਕੇ ਗਮ ਚ ਨਾ ਰੋਵੇ ਮੌਲਾ ਇਹਨਾਂ ਆਵਾਜ਼ਾਂ ਤੇ ਰਹਿਮ ਕਰੇ ਜਿਹੜੀਆਂ ਇਤਨੀਆਂ ਖੋਖਾ ਮਾਰ ਕੇ ਰੋਂਦੇ ਪਏ ਹੋ ਅੱਲਾ ਧੀਆਂ ਦੇ ਪਰਦੇ ਸਲਾ ਸਿਵਾਏ ਗਮੇ ਹੁਸੈਨ ਦੇ ਮੌਲਾ ਕੇ ਗਮ ਚ ਨਾ ਰੋਵੇ ਮੌਲਾ ਧੀਆਂ ਦੇ ਪਰਦੇ ਮੇਰਾ ਸਲਾਲ ਤੇ ਆਸਾਨ ਕੰਮ ਚੁਣ ਲੇ ਮੇਰਾ ਲਾਲ ਤੇਰੀ ਮਖਤਲ ਗਾ ਮੈਦਾਨ ਕਰਬਲਾ ਨਹੀਂ ਸਜਾਦ ਤੈਂ ਮੇਰੇ ਨਾਲ ਵਾਅਦਾ ਕੀਤਾ ਹੀ ਮੈਂ ਜਿਹਾਦ ਅਕਬਰ ਕਰੇ ਸਾਂ ਸਜਾਦ ਤੈਂ ਬਾਜ਼ਾਰਾਂ 'ਚ ਘੁਸਣਾ ਹੈ ਤੈਂ ਦਰਬਾਰਾਂ 'ਚ ਘੁਸਣਾ ਹੈ ਤੈਂ ਉੱਥਾਂ ਘੁਸਣਾ ਹੈ ਜਿੱਥਾਂ ਬੇਗੈਰਤ ਪੁੱਛੀ ਕਿੱਥਾਂ ਖੜੀਏ ਬਾਵੀ ਦੀ ਭੈਣ ਵਾਪਸ ਵੱਲੇ ਸਜਾਦ ਅਸਰਾਰੇ ਇਮਾਮਤ ਸਪੁਰਦ ਕੀਤੇ ਸਨ ਕਿਹੜਾ ਤੇਰਾ ਲਜਪਾਲ ਇਮਾਮ ਹੈ ਕਿਹੜਾ ਤੇਰਾ ਕਰੀਮ ਇਮਾਮ ਹੈ ਔਖੇ ਟਾਈਮ ਹੀ ਤੱਕ ਉਹਨੇ ਸੁਲਾਇਆ ਵੀਰਾ ਮਾਰੇ ਗਏ ਪੁੱਤਰ ਮਾਰੇ ਗਏ ਮਹਿਮਾਨ ਮਾਰੇ ਗਏ ਆਪ ਜ਼ਖਮੀ ਹੈ ਤਰੇ ਦਿਹਾੜਿਆਂ ਦਾ ਪਿਆਸਾ ਹੈ ਲੇਕਿਨ ਤੈਨੂੰ ਨਿਸ ਬੁਲਾਇਆ ਫਰਮੈਂਦਰ ਮੇਰਾ ਲਾਲ ਸਜਾਦ ਨੂੰ ਆਖਣ ਮੇਰਾ ਲਾਲ ਮੇਰੇ ਸ਼ੀਆ ਨੂੰ ਆਖੇ ਜਿਹੜਾ ਠੰਡਾ ਪਾਣੀ ਪਿਵਾਏ ਮੈਂ ਹੁਸੈਨ ਦੀ ਪਿਆਸ ਨੂੰ ਯਾਦ ਕਰਾਏ ਯਾ ਹੁਸੈਨ ਬਿਸਮਿਲ੍ਲਾ ਕਿਹੜਾ ਕਰੀ ਮੈਂ ਤੇਰਾ ਇਮਾਮ ਤੈਨੂੰ ਨਿਸ ਬੁਲਾਇਆ ਫਰਮੈਂਦਰ ਮੇਰੇ ਸ਼ੀਆ ਨੂੰ ਆਖੇ ਜਿਹੜਾ ਪਾਣੀ ਪਿਵਾਏ ਮੈਂ ਹੁਸੈਨ ਦੀ ਪਿਆਸ ਨੂੰ ਯਾਦ ਕਰਾਏ ਵਸੀਤਾਂ ਕੀਤੀਆਂ ਨੇ ਪਿੰਨ ਯਾਦ ਮੇਰੀ ਜ਼ਿੰਦਗਾਨੀ ਦੀ ਤਸਕੀਨ ਹੁਸੈਨ ਦੇ ਹਾਂ ਦੀ ਤੱਕ ਵੱਲ ਵੱਲ ਪਾਰ ਤਾਂ ਦੇਂਦਾ ਹਾਂ ਇੰਨਾ ਉਜੜ ਗਈਆਂ ਫੁੱਫੀਆਂ ਦੀ ਸਯਦਾ ਦੇ ਰੱਖੇ ਖਾਸ ਖਿਆਲ ਰੁਕਈਆ ਦਾ ਇੱਕ ਖਾ ਗਈ ਮੌਤ ਪੁੱਤਰਾਂ ਦੀ ਮੈਂ ਗੁਜ਼ੈਨਬ ਭੈਣ ਨੇ ਦੱਸਿਆ ਹੈ ਇੱਕ ਰਾਤ ਕੁਲੇਂਦਰ ਨਹੀਂ ਆਉਂਦੀ ਕੋਈ ਵੇਲਾ ਰਾਤ ਦਾ ਉੱਠ ਗਿਆ ਦੀ ਵੱਲੋਂ ਉਜੜੀ ਮਾਂ ਦੇ ਬਚੜੇ ਮਾਂ ਮਰਨ ਵਾਲੀ ਨੇ ਵਸੀਤਾਂ ਕਰਕੇ ਇੱਥੇ ਹੀ ਪੁੱਛਿਆ ਨੇ ਅੰਮਾ ਦੀ ਜਾਈ ਇਹ ਤੀਨ ਬੇਸੋਬੇ ਨਤੀਕ ਮੇਰੇ ਕੋ ਪੁਰਾਣਾ ਲਿਬਾਸ ਦੇ ਹਾਏ ਮੇਰੇ ਕੋ ਪੁਰਾਣਾ ਲਿਬਾਸ ਬੀਬੀ ਅਦੀ ਹੁਸੈਨ ਪੁਰਾਣਾ ਲਿਬਾਸ ਕਿਉਂ ਮੰਗਦੇ ਆਖੇ ਤਾਂ ਤੇਰਾ ਲਿਬਾਸ ਜੰਨਤ 'ਚ ਮੰਗਾਵਾਂ ਸਬੀਰਾ ਦੇ ਨਹੀਂ ਅੰਮਾ ਦੀ ਜਾਈ ਮੇਰੇ ਕੋ ਜੰਨਤ ਦਾ ਲਿਬਾਸ ਨਹੀਂ ਚਾਹੀਦਾ ਹੈ ਮੇਰੇ ਕੋ ਪੁਰਾਣਾ ਲਿਬਾਸ ਦੇ ਕਿਬਲਾ ਜਿਲੇ ਟੁਰੀਏ ਨਾ ਆਲੀ ਹਸੈਨ ਲਿਬਾਸ ਚਾਵਣ ਪਈਏ ਫਿਜ਼ਾ ਦੀ ਨਿਗਾਹ ਅਲਾਮਾ ਹੁਸੈਨ ਬਗਜਾੜਾ ਲਿਖਦਾ ਜਿਲੇ ਫਿਜ਼ਾ ਦੀ ਨਿਗਾਹ ਪਈ ਇਹਨਾਂ ਦੋਵਾਂ ਹੱਥਾਂ ਨਾਲ ਮਾਤਮ ਕੀਤਾ ਸੀ ਰੋ ਕੇ ਆਦੀ ਜ਼ੈਨਬ ਹੁਣ ਤੇਰਾ ਭੀਰਾ ਨਹੀਂ ਬਚਦਾ ਹੁਣ ਉਜੜ ਗਈ ਬੀਬੀ ਆਦੀ ਅੰਮਾ ਫਿਜ਼ਾ ਤੈ ਕੋ ਕਿਵੇਂ ਪਤਾ ਹੈ ਆਦੀ ਇਹੋ ਲਿਬਾਸ ਜਿਹੜਾ ਅੱਜ ਮੰਗਾ ਹੈ ਹੁਸੈਨ ਵਸਦੇ ਜ਼ਮਾਨੇ ਤੇਰੀ ਮਾਂ ਬਤੂਲ ਸੀਂਦੀ ਵੀ ਬੈਠੀ ਆਈ ਹਾਏ ਯਾ ਹੁਸੈਨ ਯਾ ਹੁਸੈਨ ਸੀਂਦੀ ਵੀ ਬੈਠੀ ਆਈ ਤੇ ਰੋਂਦੀ ਵੀ ਬੈਠੀ ਆਪਣੇ ਹੱਥ ਨਾਲ ਸੀਂਦੀ ਬੈਠੀ ਆਈ ਤੇ ਰੋਂਦੀ ਵੀ ਬੈਠੀ ਆਈ ਮੈਂ ਹੱਥ ਵਧਿਆ ਤੇ ਮੈਂ ਆਖਿਆ ਮਖਦੂਮਾ ਰੋਂਦੇ ਕਿਉਂ ਹੋ ਮੈਂ ਆਖਿਆ ਫਿਜ਼ਾ ਜਿਹੜਾ ਇਹੋ ਲਿਬਾਸ ਮੇਰਾ ਛੋਟਾ ਪੁੱਤਰ ਹੁਸੈਨ ਆ ਮੰਗੇ ਇਵੇਂ ਸਮਝੇ ਜੋ ਜ਼ੈਨਬ ਉਜੜਦੀ ਪਈ ਹੈ ਇਵੇਂ ਸਮਝੇ ਜੋ ਜ਼ੈਨਬ ਦਾ ਸਹਾਰਾ ਕੋਈ ਨਹੀਂ ਫਿਜ਼ਾ ਅਲੀ ਦੀ ਧੀ ਲਿਬਾਸ ਆਉਂਦੇ ਇਮਾਮ ਨੇ ਉਸਨੂੰ ਫਾੜੇ ਬੀਬੀ ਅਦੀ ਸ਼ਬੀਰ ਲਿਬਾਸ ਕਿਉਂ ਫੜੇਂਦੇ ਸੀ ਅਦਾ ਦਾ ਮੈਂ ਇਮਾਮ ਹਾਂ ਨਾਲੇ ਮੈਂ ਗਯੂਰ ਹਾਂ ਮੈਂ ਜਾਣਦਾ ਮੈਂ ਮਰੀ ਵਹਿਣਾ ਮੇਰੀ ਲਾਸ਼ ਤੇ ਲੁੱਟ ਪੈ ਵਹਿਣੀ ਹੈ ਕਹਿ ਮੇਰਾ ਅਮਾਮਾ ਲਹਾਵਣਾ ਹੈ ਕਹਿ ਮੇਰੀ ਅਬਾ ਲਹਾਵਣੀ ਹੈ ਕਹਿ ਮੇਰੀ ਕਬਾ ਲਹਾਵਣੀ ਹੈ ਸਯਦਾ ਦੇ ਚਾਹੁੰਦਾ ਕੱਲ੍ਹ ਤੈਂ ਜਈ ਭੈਣ ਜੋ ਮੈਂ ਕੋ ਮਿਲਣ ਆਵੇ ਹਾਏ ਸਯਦਾ ਦੇ ਮੇਰੇ ਬਦਨ 'ਤੇ ਕੋਈ ਕੱਪੜਾ ਤਾਂ ਹੋਵੇ ਸ਼ਬੀਰ ਲਿਬਾਸ ਪਾਤੇ ਅੰਮਾ ਦੀ ਜਾਈ ਮੇਰਾ ਆਖਰੀ ਸਲਾਮ ਬੀਬੀ ਅਦੀ ਸ਼ਬੀਰ ਭੈਣਾਂ ਕੋ ਕੱਲਾ ਛੁੜੇਂਦੇ ਹਾਏ ਸ਼ਬੀਰ ਭੈਣਾਂ ਕੋ ਕੱਲਾ ਛੁੜੇਂਦੇ ਅਤੇ ਫਰਮਾਏ ਨੇ ਅੰਮਾ ਦੀ ਜਾਈ ਮੇਰੇ ਕੋ ਨਮਾਜ਼ ਤਹੱਜੋ ਦੇ 'ਚ ਨਾ ਭੁੱਲੇ ਫਰਮੈਂਦੇ ਨਾ ਸ਼ਬੀਰ ਵੰਝ ਜ਼ਰੂਰ ਲੇਕਿਨ ਇੱਕ ਵਸੀਅਤ ਹੁਣੇ ਸੁਣਦੇ ਪਏ ਆ ਵੇ ਕਿ ਬਲੌਰਾਂ ਕੋਲ ਵੀ ਇਹ ਮਖਤਲ ਦੀਆਂ ਕਿਤਾਬਾਂ 'ਚ ਮੌਜੂਦ ਹੈ ਅੰਮਾ ਦੀ ਜਾਈ ਬੀਬੀ ਆਦੀ ਇਹ ਸ਼ਬੀਰ ਮੈਂ ਕੋਈ ਇੱਕ ਅੰਮਾ ਦੀ ਵਸੀਅਤ ਪੂਰੀ ਕਰਨ ਡੇ ਹਾਏ ਸ਼ਬੀਰ ਆ ਕੇ ਕਿਹੜੀ ਵਸੀਅਤ ਬੀਬੀ ਆਦੀ ਸ਼ਬੀਰ ਆਪਣੀ ਗਰਦਨ ਤੋਂ ਕੱਪੜਾ ਹਟਾ
ਬਿਰਾ ਕੱਪੜਾ ਹਟਾਏ, ਭੇਣ ਬੋਸਾ ਦਿੱਤਾ ਹੈ। ਅਦੀ ਅੰਮਾ ਆਖਾਈ, ਜਦੋਂ ਹੁਸੈਨ ਆਖਰੀ ਸਲਾਮ ਕਰਨ ਆਵੀ ਨਾ, ਉੱਥਾਂ ਹੀ ਬੋਸੇ ਦੇਵੇਂ ਜਿੱਥੇ ਸ਼ਿਮਰ ਦੀਆਂ ਜ਼ਰਬਾਂ ਚੱਲਣੀਆਂ। ਆਦੀ ਖੜੀਏ, ਇਹ ਉਜੜੀ ਮਾਂ ਦਾ ਬੋਸਾ ਹੀ, ਇਹ ਉਜੜੀ ਭੈਣ ਦਾ ਬੋਸਾ ਹੀ। ਹੁਣ ਅਗਲਾ ਜੁਮਲਾ ਮਾਫ਼ੀ ਦੀ ਵੇ, ਸੱਯਦ ਜਿਤਨੇ ਬੈਠੇ ਹੋ, ਸ਼ਬੀਰ ਤੜਪੇ, ਸੱਯਦ ਦੇ ਤੁਸਾਂ ਤਾਂ ਵਸੀਅਤ ਪੂਰੀ ਕੀਤੀ ਹੈ, ਇੱਕ ਮੈਂ ਵੀ ਵਸੀਅਤ ਪੂਰੀ ਕਰਨੀ ਹੈ। ਸ਼ਬੀਰ ਆਦਨ ਕਿਹੜੀ ਵਸ, ਬੀਬੀ ਆਦੀ ਕਿਹੜੀ ਵਸੀਅਤ? ਸ਼ਬੀਰ ਆਦਨ, ਵੇਣ ਸਰ ਤੂੰ ਚਾਦਰ ਹਟਾ, ਹਾਏ ਵੇਣ ਪਿਆਰ ਚਾਦਰ ਹਟਾਈਏ, ਵੀਰਾ ਬੋਸਾ ਦਿੱਤੇ। ਆਦੇ ਇਹ ਮੈਂ ਗਰੀਬ ਦਾ ਬੋਸਾ ਹੀ, ਥਾਈ ਪੱਥਰ ਲੱਗਣੇ ਨੇ। ਬਸ ਸ਼ਬੀਰ ਭੈਣ ਦੀਆਂ ਗਿਸਣੀਆਂ ਚੁੰਮੀਆਂ ਨੇ, ਯਾ ਹੁਸੈਨ। ਬਸ ਸਲਾਮ ਕੀਤਾ, ਸਲਾਮ ਕਰਕੇ ਮੈਂ ਨਹੀਂ ਪੜਿਆ ਕਿਤਾਬਾਂ 'ਚ, ਅੱਲਾ ਜਾਣੇ ਭੈਣਾ ਚੜਾਇਆ, ਅੱਲਾ ਜਾਣੇ ਹੁਸੈਨ ਆਪ ਸਵਾਰ ਹੋਇਆ। ਜ਼ੀਨੇ ਜ਼ੁਲਜਨਾ ਤੇ ਆਏ, ਚੰਦ ਕਦਮ ਘੋੜੇ 'ਚ ਆਏ, ਜਲੇ ਹਕਲ ਚੜ੍ਹਨ ਲੱਗੇ ਨਾ ਸ਼ਬੀਰ, ਬਸ ਸੱਜੇ ਖੱਬੇ ਡਿੱਠਸ ਤੇ ਹਵਤ ਹਕਲ ਮਾਰੀਏ, ਐਨਾ ਐਨਾ ਬੁਨਈਆ ਅਲੀਓ ਨੇ ਲਖਵਾਲ, ਮੈਂ ਏਡਾ ਗਰੀਬ ਹਾਂ, ਮੈਂ ਕੋਈ ਚੜ੍ਹਾਵਣ ਵਾਲਾ ਹੀ ਕੋਈ ਨਹੀਂ। ਤੁਸਾਂ ਟੁਰਦੇ ਰਹੇ ਹੋ, ਮੈਂ ਤੁਹਾਨੂੰ ਚੜ੍ਹਾਇਦਾ ਰਹੀ ਹਾਂ, ਤੁਸਾਂ ਜਣਦੇ ਰਹੇ ਹੋ, ਮੈਂ ਤੁਹਾਡੀਆਂ ਲਾਸ਼ਾਂ ਤੇ ਹੋਇਓ। ਹੁਣ ਕੌਣ ਹੋਵੇ ਜਿਹੜਾ ਮੇਰੀ ਰਕਾਬ ਨੱਪੇ, ਕੌਣ ਹੋਵੇ ਜਿਹੜਾ ਮੈਨੂੰ ਸੜਾਵੇ? ਕਿ ਬਲਾ ਇਹ ਕਿਤਾਬ ਦੇ ਲਫ਼ਜ਼ ਨੇ ਮਕਤਲ ਦੇ, ਜਲੇ ਸ਼ਬੀਰ ਆਖੇ ਨਾ ਐਨਾ ਐਨਾ ਕਾਸਿਮ ਇਬਨ ਅਲ ਹਸਨ, ਉਸ ਵੇਲੇ ਕੋਚ 'ਚ ਇੱਕ ਹੱਥ ਆਇਆ ਹੈ, ਹਾਏ ਤੈਂ ਨਹੀਂ ਕੀਤੀ, ਹੌਲੇ ਹੌਲੇ ਆਵਾਜ਼ ਹੈ, ਚੜਾ ਕਾਸਿਮ ਦਾ ਚਾਚਾ, ਮੈਂ ਚੜ੍ਹਾਵਣ ਆਈ ਹਾਂ। ਸੱਯਦ ਆਦੇ ਕੌਣ ਹੈ? ਬੁੱਢੀ ਹੋਈ ਕੂਕ ਆਈਏ, ਮੈਂ ਕਾਸਿਮ ਦੀ ਮਾਂ ਹਾਂ, ਤੈਂ ਹਕਲ ਮਾਰੀਏ, ਮੇਰੇ ਕਾਸਿਮ ਦੇ ਟੁਕੜੇ ਤੜਫਣ ਲੱਗ ਪੈਣ। ਟੁਕੜਿਆਂ 'ਚੋਂ ਆਵਾਜ਼ ਹੈ, ਅੰਮਾ ਮੇਰਾ ਚਾਚਾ ਗਰੀਬ ਹੋ ਗਿਆ। ਅਜਰੋ ਪਵਨ ਅੱਲਾ ਜਜ਼ਾ ਕੱਲਾ, ਬਸ ਇਤਨਾ ਬਿਸਮਿਲਾ ਕਰਾਂ। ਸ਼ਬੀਰ ਘੋੜੇ 'ਤੇ ਚੰਦ ਕਦਮ ਚਾਹੇ, ਅਸਾਂ ਸ਼ੀਆ ਘੋੜਿਆਂ ਦੇ ਪੁਜਾਰੀ ਨਹੀਂ, ਅਸਾਂ ਇਹਨਾਂ ਨੂੰ ਸਜਦਾ ਨਹੀਂ ਕਰੇਂਦੇ, ਇਹਨਾਂ ਦੀ ਵਫਾ ਨੂੰ ਸਲਾਮ ਕਰੇ ਨੇ। ਕਰਬਲਾ 'ਚ ਇਹਨਾਂ ਕਿਬਲਾ ਵਫਾ ਹੀ ਇਤਨੀ ਵਿਖਾਈਏ, ਜਿਹੜੇ ਇਨਸਾਨ ਆਏ ਨੇ ਕਰਬਲਾ 'ਚ, ਉਹ ਹੈਵਾਨਾਂ ਤੋਂ ਹੀ ਬਦਤਰ ਬਣ ਗਏ, ਜਿਹੜੇ ਹੈਵਾਨਾਂ ਨੂੰ ਨਾ ਇਹਦੀ ਵਫਾ ਵਿਖਾਈਏ। ਚੰਦ ਕਦਮ ਚਾਹੇ, ਇਹ ਮੁਰਤਜਜ਼ ਰੁਕ ਗਏ, ਸ਼ਬੀਰਾ ਦੇ ਮੁਰਤਜਜ਼ ਥੱਕੋਇਆ, ਤੂੰ ਵੀ ਹੈ ਪਿਆਸਾ ਵੀ ਹੈ, ਪੁੱਤਰ ਮੇਰੇ ਮਾਰੇ ਗਏ, ਵੀਰਾ ਮੇਰੇ ਮਾਰੇ ਗਏ, ਅਗਰ ਥੱਕ ਪਏ ਤਾਂ ਮੈਂ ਪੈਦਲ ਲੱਗਾ ਵੈਸਾਂ, ਆਪਣੀ ਬੋਲੀ 'ਚ ਬੋਲ ਕੇ ਦੇ, ਖਾਲੀ ਮਲ ਵੱਲੀ ਮਾਂ ਦੇ ਵਾਸਤਾ ਹੀ ਆ, ਇਹ ਮਾਂ ਮੈਂ ਇਮਤਿਹਾਨ ਗਿਣਦਾ ਹੈ, ਮੇਰੀ ਮਜਬੂਰੀ ਵੇਖਣੀ ਹੈ, ਮੇਰੇ ਪੈਰਾਂ ਵਾਲੇ ਪਾਸੇ ਵੇਖ, ਹਾਏ ਨਹੀਂ ਸਮਝ ਆ ਸਕਿਆ, ਸ਼ੀਆ ਧੀਆਂ ਵਾਲੇ ਬੈਠੇ ਹੋ ਸਰ ਚਵਾਏ। ਸ਼ਬੀਰ ਡਿੱਠੇ ਕਿ ਬਲਾ 4 ਸਾਲਾਂ ਦੀ ਧੀਏ, ਜਿਹੜੀ ਘੋੜੇ ਦੇ ਸੁੰਭਾਂ 'ਤੇ ਹੱਥ ਰੱਖ ਕੇ ਆਦੀ, ਨਾ ਲਾਏ ਵਾਂ, ਅੱਗੇ ਅਕਬਰ ਨਹੀਂ ਵਲਿਆ, ਅੱਗੇ ਚਾਚਾ ਨਹੀਂ ਵਲਿਆ, ਯਾ ਹੁਸੈਨ। ਸੱਯਦਾ ਦੇ ਤਕਦਮ ਯਾ ਬੁਨਈਆ, ਬੱਚੀ ਅੱਗਾਂ 'ਤੇ ਤੁਰੀ, ਫਰਮੈਂਦੇ ਨੇ ਤਾਖਰ ਯਾ ਬੁਨਈਆ, ਬੱਚੀ ਪਿੱਛਾਂ 'ਤੇ ਤੁਰੀ, ਬਾਬਾ ਅੱਗਾਂ ਕਿਉਂ ਟੋਰਾਈ, ਪਿੱਛਾਂ ਕਿਉਂ ਟੋਰਾਈ? ਸੱਯਦਾ ਦੇ ਦੇਖਣਾ ਚਾਹੁੰਦਾ, ਯਤੀਮ ਟੁਰਦੇ ਕਿਵੇਂ? ਬਾਬਾ ਯਤੀਮ ਬੜਾ ਮਨ ਪਿਆ ਵੇ ਨੇ, ਬਾਬਾ ਤੇਰੇ ਬਾਅਦ ਮੈਂ ਕਿੱਥਾਂ ਸਮਣੇ? ਸੱਯਦਾ ਦੇ ਅੱਜ ਦੇ ਬਾਅਦ ਤੂੰ ਮਾਂ ਰੁਬਾਬ ਕੋਲ ਸਮਣੇ, ਬਾਬਾ ਉੱਥਾਂ ਤਾਂ ਮੇਰਾ ਅਸਗਰ ਵੀਰ ਸਮਦੇ, ਸੱਯਦਾ ਦੇ ਮੈਂ ਤਬਾਦਲਾ ਕੀਤੇ, ਅੱਜ ਦੇ ਬਾਅਦ ਅਸਗਰ ਮੇਰੇ ਕੋਲ ਸੀ, ਤੂੰ ਮਾਂ ਰੁਬਾਬ ਦੇ ਕੋਲ ਮਫੀਜ਼ਾ ਚਾਹਵਾਂ। ਬਸ ਸ਼ਬੀਰ ਮੈਦਾਨ 'ਚ ਆਇਆ, ਹਕਲ ਮਾਰੀ, ਇਸ ਜਾਣਦੇ ਹੋ ਜਿਹੜੇ ਦਾਇਰ ਬੈਠੇ ਹੋ, ਅੱਜ ਵੀ ਉਹ ਮਕਾਮ ਮੌਜੂਦ ਹੈ ਜਿੱਥੇ ਅਕਬਰ ਦੇ ਬਾਬੇ ਉਮਰ ਇਬਨ ਸਾਦ ਨੂੰ ਖੁਤਬਾ ਦਿੱਤੇ, ਫਰਮੈਂਦੇ ਨੇ ਉਮਰ ਇਬਨ ਸਾਦ, ਮੇਰਾ ਕਤਲ ਲੰਬੇ ਯਾਦ ਦਾ ਕਤਲ ਹੀ, ਮੇਰਾ ਕਤਲ ਇਨਸਾਨੀਅਤ ਦਾ ਕਤਲ ਹੀ। ਸ਼ਬੀਰ ਫਰਮੈ, ਅੱਜ ਵੀ ਹੁਣ ਵੀ ਮੇਰੇ ਕਤਲ ਤੋਂ ਹੱਥ ਚਾਲ ਹੈ। ਇੱਕ ਮਹੀਨਾ ਦੇ ਸ਼ਬੀਰ ਬਈਅਤ, ਸ਼ਬੀਰ ਆਖੇ ਮੈਂ ਬਈਅਤ ਕਰਨੀ ਹੋਵੇ, ਮੈਂ ਨਾਨੇ ਦਾ ਸ਼ਹਿਰ ਨਾ ਛੋੜਾਂ, ਮੈਂ ਅਕਬਰ ਜੀ ਆ ਪੁੱਤਰ ਨਾ ਦੇਵਾਂ, ਮੈਂ ਗਾਜ਼ੀ ਜੀ ਆ ਭੇਰਾ ਨਾ ਦੇਵਾਂ। ਇੱਕ ਮਹੀਨਾ ਦੇ ਵਾ ਜੰਗ ਕਰੇ ਸਾਂ, ਸ਼ਬੀਰ ਆਖੇ ਜੇ ਜੰਗ ਕਰੇ ਮੈਂ ਬਤੂਲ ਦਾ ਪੁੱਤਰਾਂ, ਕਿਤਾਬਾਂ ਮਖਤਲ ਦੀਆਂ ਪੜ੍ਹਾਏ ਕਿਬਲਾ ਜੀ, 9 ਹਮਲੇ ਕੀਤੇ ਅਕਬਰ ਦੇ ਬਾਬੇ, ਭਾਵੇਂ ਜੋ ਜ਼ਖਮੀ ਆਈ, ਭਾਵੇਂ ਜੋ ਤਰੇ ਦੇ ਹੜਿਆਂ ਦਾ ਤੱਸਾ ਆਈ, ਇਤਨੀ ਜੰਗ ਕੀਤੀ ਹੈ ਅਕਬਰ ਦੇ ਬਾਬੇ, ਇੱਕ ਤਾਰੀਖ ਆ ਦੀ ਕੂਫੀਆਂ ਨੂੰ ਕੂਫੇ ਦੇ ਦਰੋ ਦੀਵਾਰ ਨਜ਼ਰ ਆਏ। ਸ਼ਬੀਰ ਆਖੇ ਮੇਰੇ ਕੋਲ ਹਨ ਤਰੇ ਅਲਮ, ਹਿੱਕ ਲੈਂਦਾ ਤੇਰੇ ਖੇਮੇ ਕੋਲ, ਹਿੱਕ ਲੈਂਦਾ ਦਰਮਿਆਨ, ਹਿੱਕ ਲੈਂਦਾ ਮਕਾਂ ਮੈਨੂੰ ਖੇਲਾ, ਮੈਂ ਤਰੇ ਦੇ ਹੜਿਆਂ ਦਾ ਪਿਆਸਾ ਹੀ ਹਾਂ, ਮੈਂ ਬਿਰਾਵਾਂ ਪੁੱਤਰ ਮਹਿਮਾਨਾਂ ਦੀਆਂ ਲਾਸ਼ਾਂ ਚਾਹੀਆਂ। ਸੱਯਦਾ ਦੇ ਤੇਰੀ ਫੌਜ ਪਾਣੀ ਪੀਤੇ ਹੋਏ, ਇਹਨਾਂ ਖਾਣੇ ਖਾਧੇ ਹੋਏ, ਇਹਨਾਂ ਨੂੰ ਆ ਕੇ ਹੀ ਖੀਕ ਹੋ ਕੇ ਮੇਰੇ ਮੁਕਾਬਲੇ 'ਚ ਆਵੇਨ, ਇਹ ਲੀਕਾ ਅਬੂਰ ਕਰੇ, ਮੈਂ ਬਤੂਲ ਦਾ ਖੀਰ ਨਹੀਂ ਪੀਤਾ। ਜਿਹਨੇ ਆਖੇ ਨਾ ਬਈਅਤ ਅਤੇ ਜੰਗ ਕਰੇ ਸਾਂ, ਸ਼ਬੀਰ ਘੋੜੇ 'ਤੇ ਚੜ੍ਹੇ, ਸ਼ਬੀਰ ਆਖੇ ਮੁਰਤਜਿਸ ਅੱਜ ਮੇਰਾ ਦਿਲ ਹੈ, ਮੈਂ ਹਮਲਾ ਦਿਖਾਵਾਂ। ਹਾਏ ਇੱਕ ਲਫ਼ਜ਼ ਆਖਾਂ ਬਜ਼ੁਰਗਾਂ ਦਾ, ਮੈਨੂੰ ਯਾਦ ਆ ਗਏ, ਮੁਰਤਜਿਸ ਆਪਣੀ ਬੋਲੀ 'ਚ ਬੋਲ ਕੇ ਆਦੇ, ਹੈ ਮੌਲਾ ਅਕਬਰ ਦੇ ਬਾਅਦ ਕਿਹੜੀ ਜੰਗ ਕਰਨੀ ਹੈ?
ਹਾਏ ਯਾ ਹੁਸੈਨ ਸੈਯਦਾ ਦੇ ਮੈਂ ਨਾ ਕੋਡਾ ਸਾਹਮਣੇ ਮੈਂ ਮਜਬੂਰ ਨਹੀਂ ਮੈਂ ਉਸਦੀ ਰਜ਼ਾ ਤੇ ਰਾਜ਼ੀ ਹਾਂ ਸ਼ਬੀਰ ਚੱਲ ਘੋੜੇ ਤਲਵਾਰ ਨਯਾ ਵਿੱਚ ਕੱਢੀਏ ਸ਼ਬੀਰ ਆਖੇ ਅੱਲਾਹ ਅਕਬਰ ਤਾਰੀਖਾਂ ਆਦੀਆਂ ਨੇ ਇੰਝ ਸ਼ਬੀਰ ਕੱਟਣੇ ਸ਼ੁਰੂ ਕੀਤੇ ਜਿਵੇਂ ਮੂਲੀ ਤੇ ਗਾਜਰ ਨੂੰ ਕੱਟੀਂਦੇ ਸਰ ਉੱਡ ਉੱਡ ਕੇ ਢਾਂਦੇ ਆਏ ਅੱਲਾਹ ਅਕਬਰ ਦੀ ਆਵਾਜ਼ ਆਵੇ ਆ ਲੋਕ ਇੱਕ ਬੈ ਨੂੰ ਆਖੇ ਨਾ ਇਹ ਹੁਸੈਨ ਤਾਂ ਨਹੀਂ ਜਿਹਦਾ ਅਕਬਰ ਜੀ ਆ ਪੁੱਤਰ ਮਰ ਵਜੇ ਏਡੀ ਜੰਗ ਕਰੇਂਦੇ ਇਹ ਹੁਸੈਨ ਤਾਂ ਨਹੀਂ ਤੇ ਜਿਲੇ ਫੌਜਾਂ ਨਸੇ ਨਾ ਨਾ ਸ਼ਬੀਰ ਆਖੇ ਨਾ ਖੜ ਕੇ ਲੜੋ ਮੇਰਾ ਅਕਬਰ ਮਾਰਾਵੇ ਹਾਏ ਮੇਰਾ ਗਾਜ਼ੀ ਮਾਰਾਵੇ ਮੇਰੇ ਕਾਸਿਮ ਉਹਨੂੰ ਮੁਹੰਮਦ ਮਾਰੇ ਵੇ ਹੁਣੇ ਸੁਣਦੇ ਪਏ ਹੋਏ ਕਿਬਲੌਰਾਂ ਕੋਲੇ ਮਖਾਮੇ ਨੁਖੈਲਾ ਤੇ ਪਹੁੰਚੇ ਅਕਬਰ ਦੇ ਬਾਬੇ ਦਾ ਘੋੜਾ ਕੂਫੀਆਂ ਨੂੰ ਕੂਫੇ ਦੇ ਦਰੋ ਦੀ ਵਾਰ ਨਜ਼ਰ ਆਏ ਉਹ ਸੁਰੈ ਫਜਰ ਦੀ ਆਇਆ ਤੇ ਜਿਹੜੀ ਬਾਜ਼ ਆਦੇ ਨੇ ਬਈ ਰੁੱਖ ਆਏ ਸ਼ਬੀਰ ਦੀ ਝੋਲੀ 'ਚ ਬਾਜ਼ ਆਦੇ ਨੇ ਆਵਾਜ਼ ਆਈਏ ਯਾ ਅਯਤ ਤੁਹਨ ਨਫਸੁਲ ਮੁਤਮਈਨਾ ਇਰ ਜਈਲਾ ਰੱਬੇ ਕੇ ਰਾਜ਼ੀਅਤ ਮਰਜ਼ੀਆ ਇਹ ਸੁਰੈ ਹੁਸੈਨ ਸੜਿਆ ਪੈਂਦਾ ਰਸੂਲ ਦੇ ਜ਼ਮਾਨੇ 'ਚ ਇਹ ਸੁਰੇ ਫਜਰ ਨੂੰ ਔਰ ਇਹ ਵੀ ਫਰਮਾਨ ਹੈ ਜਿਹੜਾ ਬੰਦਾ ਨਮਾਜ਼ ਸੁਬੋ ਦੇ ਵਿੱਚ ਨਮਾ ਅਲਹਮ ਤੋਂ ਬਾਅਦ ਪਹਿਲੀ ਰਕਤ ਸੁਰੇ ਫਜਰ ਪੜ੍ਹੇ ਬਰੋਜ਼ੇ ਮਹਸ਼ਰ ਅੱਲਾ ਉਸਨੂੰ ਇਮਾਮ ਹੁਸੈਨ ਦੇ ਨਾਲ ਉੱਠੇ ਸੀ ਦਿੱਲੀ ਇੱਥਾਂ ਪਹੁੰਚੇ ਤੇ ਆਵਾਜ਼ ਆਈ ਨਾ ਹੁਣ ਚੱਲਦੀ ਹੋਈ ਤਲਵਾਰ ਸ਼ਬੀਰ ਨਯਾਮ ਵਿੱਚ ਪਾਤੀ ਹੈ ਹਾਏ ਜਾਂ ਪਾਸੇ ਨਾਲ ਇੱਕ ਵਹਿਣ ਆਏ ਸ਼ਬੀਰ ਹੁਸੈਨ ਅੱਗੇ ਬਾਬੇ ਦੇ ਖੂਨ ਦੀ ਤਾਸੀਰ ਵੀ ਖਾਈਏ ਹੁਸੈਨ ਹੁਣ ਮਾਂ ਦੇ ਖੀਰ ਦੀ ਤਾਸੀਰ ਵੀ ਖਾ ਹੁਸੈਨ ਮੈਂ ਤਾਂ ਤੈਨੂੰ ਸਬਰ ਦੀਆਂ ਆਇਤਾਂ ਪੜ੍ਹ ਪੜ੍ਹ ਕੇ ਪਰੇਂਦੀ ਰਹੀ ਹਾਂ ਹੁਸੈਨ ਸਜਦਾ ਦੇ ਭੈਣਾਂ ਦਰ 'ਤੇ ਪਈਆਂ ਵੇਖਦੀਆਂ ਨੇ ਭੈਣਾਂ ਇੰਤਜ਼ਾਰ 'ਚ ਖੜੀਆਂ ਨੇ ਘੋੜਾ ਦੇ ਮੌਲਾ ਮੇਰੇ ਲਾਇਕ ਹੁਕਮ ਇੱਥੇ ਹੀ ਮੈਂ ਦੋ ਵਹਿਣ ਕਰਨੇ ਅਤੇ ਮੈਂ ਸਲਾਮ ਕਰਨ ਲੱਗਾ ਮੌਲਾ ਤੈਨੂੰ ਮੈਂ ਵੀ ਦਿਨ ਰਾਤ ਦੀਆਂ ਮਜਲਸਾਂ ਪੜ੍ਹ ਪੜ੍ਹ ਕੇ ਬੰਦਾ ਥਕਾਉਂਦੇ ਸੋਹਣਾ ਗਿਰੀਆ ਹੋ ਗਿਆ ਸੋਹਣੇ ਆਂਸੂ ਆ ਗਏ ਮੇਰੇ ਮਿਜ਼ਾਜ ਜਾਣਦੇ ਹੋ ਅਖੀਰੀ ਕਦਾ ਨਹੀਂ ਪੜਿਆ ਇਸ ਨੀਅਤ 'ਤੇ ਨਹੀਂ ਵੀ ਬੰਦੇ ਵਾਹ ਵਾਹ ਖਰ ਕੇ ਪੜ੍ਹਾਂ ਬੰਦੇ ਟਿਕਰਾ ਮਾਰੇ ਮਕਸਦ ਏ ਦੋ ਆਂਸੂ ਆ ਗਏ ਜ਼ਰੀਏ ਨਜਾਤ ਆ ਗਏ ਦੋ ਆਂਸੂ ਦੋ ਹੋਰ ਆ ਗਏ ਜ਼ਰੀਏ ਨਜਾਤ ਸ਼ਬੀਰ ਘੋੜਾ ਦੇ ਮੌਲਾ ਮੇਰੇ ਲਾਇਕ ਕੋਈ ਹੁਕਮ ਸ਼ਬੀਰਾ ਦੇ ਹੁਣ ਮੇਕ ਭੇਣ ਮਿਲਾ ਮਖਤਲੇ ਅਭੀ ਮਿਖਨਫ ਆਪਣੀ ਕਿਤਾਬ ਇਸ ਸਾਹਿਬ ਮਖਤਲ ਨੇ ਲਿਖਿਆ ਜਲੇ ਹੁਸੈਨ ਆਖੇ ਨਾ ਮੇਕ ਭੇਣ ਮਿਲਾ ਘੋੜਾ ਭਜਦਾ ਆਂਦਾ ਜੋ ਮੈਂ ਲੈ ਕੇ ਖੇਮੇ ਪਹੁੰਚ ਵੰਜਾਂ ਗਈਆਂ ਹੋਈਆਂ ਫੌਜਾਂ ਵਾਪਸ ਵਲੀਆਂ ਕਹੀਂ ਤੀਰ ਮਾਰਾਏ ਕਹੀਂ ਤਲਵਾਰ ਮਾਰੀ ਕਹੀਂ ਨੇਜ਼ਾ ਮਾਰਾਏ ਮੈਂ ਕਿਸੇ ਕਿਤਾਬ ਵਿੱਚ ਵੀਡੀਓ ਰਿਕਾਰਡ ਹੋਈ ਮੈਂ ਤੁਹਾਡੇ ਘਰ ਦਾ ਬੰਦਾ ਇੱਥੋਂ ਮੈਂ ਜ਼ਾਕਰੀ ਸਿੱਖੀ ਹੈ ਇਹ ਮੇਰੀ ਇਬਤਦਾ ਹੈ ਮਸਜਿਦ ਅਲ ਹੁਸੈਨ ਕਿਤਨੇ ਬਜ਼ੁਰਗ ਬੈਠੇ ਹੋ ਜਿਹਨਾਂ ਮੈਨੂੰ ਦਵਾਈ ਇਤਨੀਆਂ ਕੀਤੀਆਂ ਅਤੇ ਮੈਂ ਪੂਰੇ ਮੁਲਕ 'ਚ ਪੜ੍ਹਦਾ ਮੈਂ ਕਿਸੇ ਕਿਤਾਬ ਵਿੱਚ ਨਹੀਂ ਪੜ੍ਹਿਆ ਜੋ ਘੋੜੀ ਗੋਡੀ ਲਈ ਹੋਵੇ ਅਤੇ ਇਮਾਮੇ ਹੁਸੈਨ ਲੱਥੇ ਹੋਵੇ ਜਿਤਨੀਆਂ ਮਖਤਲ ਦੀਆਂ ਕਿਤਾਬਾਂ ਨੇ ਪੜ੍ਹ ਵਿਖਾਏ ਕੋਈ ਘੋੜੇ ਗੋਡੀ ਨਹੀਂ ਲਾਈ ਅਤੇ ਸ਼ਬੀਰ ਨਹੀਂ ਲੱਥਾ ਘੋੜਾ ਭਜਦਾ ਆਉਂਦਾ ਜੋ ਮੈਂ ਲੈ ਕੇ ਖੇਮੇ ਪਹੁੰਚ ਵੰਜਾਂ ਕਹੀਂ ਤੀਰ ਮਾਰੇ ਕਹੀਂ ਤਲਵਾਰ ਮਾਰੀ ਕਹੀਂ ਨੇਜ਼ਾ ਮਾਰੇ ਭਜਦੇ ਹੋਏ ਘੋੜੇ ਤੋਂ ਹੁਸੈਨ ਜ਼ੀਨ ਤੋਂ ਲਹਿ ਗਏ ਹਾਏ ਮੈਂ ਨਹੀਂ ਸਮਝ ਆ ਸਕਿਆ ਬਿਸਮਿਲਾ ਯਾ ਹੁਸੈਨ ਭਜਦਾ ਆਉਂਦਾ ਘੋੜਾ ਸਬਿਸਮਿਲਾ ਕਰਾਂ ਤੇਜ਼ ਰਫਤਾਰੀ 'ਚ ਜੋ ਮੈਂ ਲੈ ਕੇ ਖੇਮੇ ਲਾਈਆਂ ਚਾੜੀਆਂ ਨਾ ਟਿਬਿਆਂ ਦੀਆਂ ਅਤੇ ਕਹੀਂ ਤੀਰ ਮਾਰਾ ਕਹੀਂ ਤਲਵਾਰ ਭਜਦੇ ਹੋਏ ਘੋੜੇ ਤੋਂ ਸ਼ਬੀਰ ਲਹਿ ਗਏ ਇਹ ਇਹਨਾਂ ਦੀ ਵਫਾ ਇਹ ਕਰੇ ਨੇ ਅਸਾਂ ਇਹਨਾਂ ਨੂੰ ਸਲਾਮ 17ਵੇਂ ਕਦਮ ਤੂੰ ਪਤਾ ਲੱਗਾ ਮੇਰੀ ਜ਼ੀਨ ਤੂੰ ਸਵਾਰ ਲਹਿ ਗਏ ਉਹਨਾਂ ਕਦਮਾਂ 'ਤੇ ਵਾਪਸ ਵੱਲੇ ਹੁਣ ਆ ਕੇ ਮੱਥਾ ਮਾਰਾ ਸੀ ਹਾਏ ਅਦਾ ਮੇਰੀ ਗਲਤੀ ਤੂੰ ਲੱਥੇ ਹੈਵਾਨ ਸਮਝ ਕੇ ਮਾਫੀ ਦੇ ਦੋ ਵੈਣ ਬਿਸਮਿਲਾ ਕਰਾਂ ਸੈਯਦਾ ਦੇ ਮੁਰਤਜੇ ਤੇਰੀ ਗਲਤੀ ਨਹੀਂ ਹੁਕਮੇ ਖੁਦਾ ਨਾਨੇ ਦੀ ਉਮਤ ਲਹਾਏ ਮੈਂ ਲਹਿ ਗਿਆ ਯਾ ਹੁਸੈਨ ਕਿਬਲਾ ਜੀ ਇਰਦ ਗਿਰਦ ਚੱਕਰ ਲਾਉਣੇ ਸ਼ੁਰੂ ਕੀਤੇ ਜਿਹੜਾ ਸਜੇ ਪਾਸੋਂ ਤੀਰਾਂ ਦੇ ਸਜੇ ਪਾਸੇ ਤੇ ਝਲੇਂਦੇ ਜਿਹੜਾ ਖੱਬਿਓਂ ਤੀਰਾਂ ਦੇ ਖੱਬੇ ਪਾਸੇ ਤੇ ਝਲੇਂਦੇ ਜਿਹੜਾ ਸਾਹਮਣੇ ਆਉਂਦਾ ਸੀਨੇ ਤੇ ਝੱਲਿਆ ਜਿਹੜਾ ਪਿੱਛੋਂ ਆਵਿਆ ਪੁਸ਼ ਤੇ ਝੱਲਿਆ ਜਿਹੜੇ ਸ਼ਬੀਰ ਨੂੰ ਲੱਗੇ ਨਾ ਆਪਣੇ ਦੰਦਾਂ ਨਾਲ ਛਿਕੇ ਦੋ ਆਦਾ ਅਕਬਰ ਦਾ ਬਾਬਾ ਮੇਰੇ ਤੇ ਨਾਰਾਜ਼ ਨਾ ਹੋਵੇ ਜਿਹੜੇ ਲੱਗਦੇ ਪਏ ਨੇ ਮੇਰੀ ਮਜਬੂਰੀ ਹੈ ਪਹਿਲੇ ਬਿਸਮਿਲਾ ਮੇਰੇ ਪਾਸੇ ਵੇਖੇ ਬਿਸਮਿਲਾ ਮੌਲਾ ਮਾਤਮ ਕਬੂਲ ਫਰਮਾਵੇ ਪਹਿਲੇ ਕਿਬਲਾ ਜੀ ਮੁਰਤਜੇ ਜ਼ਾ ਜਿਹੜੇ ਤੀਰ ਲੱਗੇ ਨੇ ਹੁਣ ਜ਼ੁਲ ਜਨਾਹ ਬਣ ਗਏ ਦੋ ਪਰਾਂ ਲਾ ਬਿਸਮਿਲਾ ਕਰਾਂ ਸਹਿਬੇ ਦਮਾ ਤੋਂ ਸਾਕਬਾ ਦੀ ਰਿਵਾਇਤ ਸਹਿਬੇ ਮਕਾਤਲ ਨੇ ਲਿਖੇ 40 ਕਮੀਨੇ ਨੂੰ ਆਪਣੇ ਪੌੜਾਂ ਨਾਲ ਮਾਰਸ
ਸਾਹਿਬੇ ਮੈਂ ਕਾਤਿਲ ਲਿਖੇ ਪਹਿਲੇ ਡੰਡਾ ਨਾਲ ਮੂੰਹ ਨਾਲ ਪਕੜ ਲਿਆ ਜ਼ਮੀਨ ਤੇ ਸੱਟਿਆ ਵਤ ਪੌੜਾ ਨਾਲ ਮਾਰਿਆ ਵਤ ਰੋ ਕੇ ਆਖਿਆ ਅਕਬਰ ਦਾ ਬਾਬਾ ਅੱਜ ਮੇਰੇ ਨਾਲ ਇੱਕ ਗਾਜ਼ੀ ਹੋਵੇ ਆ ਆਏ ਯਾ ਹੁਸੈਨ ਮੇਰੇ ਨਾਲ ਅਕਬਰ ਹੋਵੇ ਆ ਜਲੇ ਡਿੱਠਾ ਸੋ ਨਹੀਂ ਜਾਗਿਆ ਮਜ਼ਲੂਮ ਹੁਣ ਗੋਡੀ ਲਾਈਏ ਹੁਣ ਗੋਡੀ ਲਾਈਏ ਹੁਸੈਨ ਨਹੀਂ ਜਾਗਿਆ ਵਤ ਪਾਸਾ ਲਾਇਆਸ ਪਾਸਾ ਲਾ ਕੇ ਉੱਚਾ ਵੈਣ ਕਰਕੇ ਆਪਣੀ ਬੋਲੀ ਚ ਬੋਲ ਕੇ ਆਦੇ ਆ ਚੜਾ ਮੈਡੀ ਓ ਜ਼ੀਨ ਉਥੇ ਤੇ ਖੁੰਡੇ ਦਾ ਨਾਨਕ ਸ਼ਾਰ ਵਿਚਾਲੇ ਆਦੇ ਵਾਨੇ ਆਖ ਸਹਸਾ ਨਦੀ ਕਬਾਰ ਉਥੇ ਲਾਏ ਆਪਣਾ ਵੀਰ ਸਭਾ ਆਦੇ ਭੁੱਲ ਵੈਸੀਆ ਅਕਬਰ ਉਜੜੀ ਖੂ ਯਾ ਹੁਸੈਨ ਬਿਸਮਿਲ੍ਲਾ ਕਰਾਂ ਸ਼ਬੀਰ ਸਰਜਾ ਤੇ ਸੈਯਦਾ ਦੇ ਮਰਤਜੇ ਇਮਤਿਹਾਨ ਮੇਰਾ ਤੇਰਾ ਨਹੀਂ ਜਿੱਥ ਮੈਂ ਬੈਠਾ ਇੱਥ ਨਬੀਆਂ ਦੀ ਤਾਕਤ ਨਹੀਂ ਵਲਵਾਂ ਆਦੇ ਕਿਵੇਂ ਵਲਿਆ ਹੋਵੇ ਲਾ ਯਾਦ ਜਦਾਂ ਮੇਰਾ ਹੀ ਬਚਪਨਾ ਤੇਰਾ ਹੀ ਬਚਪਨਾ ਮੈਂ ਮਾਂ ਮੁਜੱਲੀ ਦੇ ਨਾਲ ਤੁਹਾਡੇ ਦਰਵਾਜ਼ੇ ਤੇ ਆਇਆ ਤੁਹਾਡੀ ਮਾਂ ਤਤਹੀਰ ਵਾਲੀ ਚਾਦਰ ਛਾਈ ਆਈ ਜੋ ਖਵਾ ਕੇ ਆਖਿਆ ਜੇ ਲਾਜ ਰੱਖੇ ਇਹਨੂੰ ਕਰ ਭਲਾ ਸੌਖਾ ਲਹਾਵੇ ਆਦਿ ਆਈ ਮੈਂ ਔਖਾ ਪਲੇਂਦੀ ਰਹੀ ਆਈ ਦਾ ਹਿਕਵਾਲ ਤਰੁੱਟੇ ਮੈਨੂੰ ਖਾਣੇ ਮੌਲਾ ਤੁਹਾਡੀ ਮਾਂ ਮੌਜੂਦ ਨਹੀਂ ਤੁਹਾਡੀਆਂ ਭੈਣਾਂ ਦਰ ਤੇ ਖੜੀਆਂ ਨਾ ਸਾਰੀ ਜ਼ਿੰਦਗੀ ਬੇਵਫਾ ਸੜੀ ਸਾਂ ਸੈਯਦਾ ਦਾ ਇਨਾਮ ਮੰਗਣਾ ਚਾਹਨਾ ਬਤੂਲ ਦਾ ਪੁੱਤਰਾ ਵਾਦਾ ਕਰੇ ਨਾ ਕਿਆਮਤ ਤੱਕ ਮੋਮਿਨ ਅਕਬਰ ਦੀ ਛਬੀ ਬਣੇ ਸੈਨ ਗਾਜ਼ੀ ਦਾ ਆਲਮ ਬਣੇ ਸੈਨ ਅਸਗਰ ਦਾ ਪੰਘੂੜਾ ਬਣੇ ਸੈਨ ਸੈਯਦਾ ਦੇ ਜਿੱਥਾਂ ਸ਼ਹਾਦਤ ਮੇਰੀ ਪੜੀ ਸੀ ਛਬੀ ਤੂੰ ਬਣ ਕੇ ਆਸੇ ਸੈਯਦਾ ਦੇ ਚੌਂ ਸਾਲਾਂ ਦੀ ਸੈਯਦਾਦੀ ਉਹ ਸੀ ਤੇਰੇ ਗੱਲ ਚ ਵਹੀ ਚ ਪਏ ਸੀ ਸ਼ਬੀਰ ਅਬਾਦ ਬਿਸਮਿਲ੍ਲਾ ਅਮਾਮਾ ਲਹਾਏ ਪੱਗ ਲਹਾ ਕੇ ਕੋਚ ਚ ਰੱਖੀ ਤਲਵਾਰ ਫਰਮੇ ਦਿਨ ਵੰਜ ਮੇਰੀ ਭੈਣ ਨੂੰ ਦੇਵੇ ਸ਼ਿਵਲਾ ਜੀ ਇਹਨੂੰ ਜ਼ੁਲਜਨਾ ਵਾਪਸ ਆਏ ਖੇਮੇ ਦੇ ਦਰ ਤੇ ਹਿਣਕ ਫਿਰਾਕ ਦੀ ਮਾਰੀਏ ਸਾ ਵਾਗਾਂ ਤਰੁੱਟੀਆਂ ਹੋਈਆਂ ਨਾ ਜ਼ਖਮੀ ਏ ਜ਼ੁਲਜਨਾ ਕਿਬਲਾ ਜ਼ੀਨ ਇੱਕ ਵਾਸੀਏ ਫਿਜ਼ਾ ਖੇਮੇ ਦੇ ਦਰ ਤੇ ਆਈਏ ਆਦੀਏ ਜ਼ੈਨਬ ਉਜੜ ਗਈਏ ਓ ਵੇਖ ਜ਼ੁਲਜਨਾ ਖਾਲੀ ਵਾਲਾ ਆਈ ਯਾ ਹੁਸੈਨ ਓ ਦੇਖ ਫਿਰਾ ਕੋਈ ਨੇ ਅਵਲਿਆ ਉਸਲੇ ਜਾਗੀਏ ਹੁਸੈਨ ਦੀ ਧੀ ਆਦੀਏ ਫੁੱਫੀ ਅੰਮਾ ਮੈਂ ਕੋਈ ਇਜਾਜ਼ਤ ਦੇ ਮੈਂ ਬਾਬੇ ਨੂੰ ਮਿਲਣ ਵੈਂਦੀ ਆ ਆਦੀਏ ਕਿਵੇਂ ਵੈਸੇ ਘੋੜੇ ਨਾਲ ਘੋੜੇ ਫੌਜਾਂ ਨਾਲ ਫੌਜੈਨ ਆਦਿ ਇਜਾਜ਼ਤ ਦੇ ਮੈਂ ਬਾਬੇ ਨੂੰ ਮਿਲਣ ਵੈਂਦੀ ਆ ਰਾਵੀ ਆਦੇ ਤੁਰ ਪਈ ਫਿਜ਼ਾ ਨੂੰ ਨਾਲ ਲੈ ਕੇ ਇੱਕ ਬਜ਼ੁਰਗ ਸ਼ਾਮੀ ਮਿਲਿਆ ਸਫੈਦ ਰੀਸ਼ਾਈ ਬੀਬੀ ਆਦੀ ਜਾ ਸੇ ਖਾਲ ਰਹੇ ਤਾ ਵੀ ਕਿਥੇ ਮੇਰਾ ਬਾਬਾ ਡਿੱਠਾ ਆਦੇ ਮਨ ਆਨ ਤੇ ਸਬੀਆ ਦਾ ਸਾ ਤੂੰ ਕਹਿੰਦੀ ਧੀਏ ਬੀਬੀ ਆਦੀ ਅਨਾ ਸਕੀਨਾ ਤੋ ਬਿਨ ਤੁਲ ਹੁਸੈਨ ਮੈਂ ਹੁਸੈਨ ਦੀ ਧੀਆਂ ਮਾਫੀ ਦੇਵੇ ਈ ਬੇਗੈਰਾ ਤੇ ਜਿਆ ਪਿਆਰ ਕੀਤੇ ਜ਼ਮੀਨ ਤੇ ਜਾਣ ਪਈਏ ਆਦੀ ਮਾਰ ਤਲੇ ਆਈ ਡਸਾ ਯਾ ਹੁਸੈਨ ਸੋਹਣਾ ਲੱਗਦਾ ਹੈ ਮਾਤਾ ਮਜ਼ਾਦਾਰ ਨੂੰ ਮਾਰ ਤਲੇ ਆਈ ਡਸਾ ਮੇਰਾ ਬਾਬਾ ਕਿੱਥੇ ਆਦਾ ਜੈਨੂੰ ਤੀਰ ਲੱਗੇ ਤੇਰਾ ਬਾਬਾ ਹੋਸੀਆ ਕਰੀਬ ਆ ਕੇ ਆਦੀਏ ਬਾਬਾ ਮੈਂ ਸਕੀਨਾ ਮਿਲਣ ਆਈਆਂ ਸੈਯਦਾ ਦੇ ਵੱਲ ਵੰਜ ਮੇਰਾ ਇਮਤਿਹਾਨ ਹੈ ਪਹਿਲਾ ਕਦਮ ਚਾਇਆ ਜ਼ਮੀਨ ਹੱਲੀਏ ਤੂੰ ਮੋਮਿਨ ਬੈਠੇ ਹੈਵਾਨਾਂ ਦੀਆਂ ਗੋਡੀਆਂ ਜ਼ਮੀਨ ਤੇ ਲੱਗੀਆਂ ਆਵਾਜ਼ ਹੈ ਹੁਸੈਨ ਧੀ ਖਾਲੀ ਨਵਲਾ ਸ਼ੀਓ ਸ਼ਬੀਰ ਹਕਲ ਮਾਰੀਏ ਸੈਯਦਾ ਦੇ ਵਾਲਾ ਮੇਰਾ ਕੌਣ ਰਹਿ ਗਿਆ ਵਾਪਸ ਯਾ ਹੁਸੈਨ ਗੱਲ ਚ ਬਾਹੀ ਪਾਈਆਂ ਅਜਾ ਪਿਓ ਦੀ ਗੱਲਾਂ ਪੇ ਕਰਦੇ ਆਏ ਆਏ ਯਾਈ ਬੇਗੈਰਤ ਆਇਆ ਦੇ ਹੁਸੈਨ ਕੇ ਲੱਗਦੀ ਆਈ ਸੈਯਦਾ ਦੇ ਮੇਰੀ ਧੀਏ ਆਦੇ ਆਪ ਤੁਰੇਂਦਾ ਯਾ ਮੈਂ ਠੋਰਾ ਸੈਯਦਾ ਦੇ ਅੰਮਾ ਫਿਜ਼ਾ ਮੇਰੀ ਧੀ ਨੂੰ ਚਾਹ ਦੁਆ ਮੰਗੀ ਕਰ ਧੀ ਪਿਓ ਮਰਦਾ ਵੇਖੇ ਮਰੀਂਦਾ ਨਾ ਵੇਖੇ ਕਿਬਲਾ ਜੀ ਫਿਜ਼ਾ ਚਾਹੇ ਖਤਮ ਚਾਹੇ ਈ ਪਹਿਲੀ ਜ਼ਰਾ ਬਿਮਾਰੀਏ ਆਦੀਏ ਡਾਡੀ ਛੋੜ ਮੇਰਾ ਬਾਬਾ ਪਿਆ ਮਰੀਂਦਾ ਜਲਦੀ ਦੇ ਨਾਲ ਆਈਏ ਇਹਦੇ ਖੰਜਰ ਚ ਹੱਥ ਪਾਏ ਉੱਚਾ ਵੈਣ ਕਰਕੇ ਆਦੀਏ ਹੱਥ
ਕਾਢ ਮੇਰੇ ਪਿਓ ਤੀਆਂ ਜ਼ੁਲਫਾਂ ਚੋਂ ਬਾਸ਼ਿੰਦਾ ਖਾਂ ਮਾਂ ਜਫਾ ਦਾ ਖੰਡ ਖਾਲੀ ਰੇ ਯਾ ਹੁਸੈਨ ਸੋਹਣਾ ਲੱਗਦਾ ਮਾਤਮ ਆਵਣ ਦੇ ਸੋਜਨ ਆਲਾ ਜੇ ਹੋਵੇ ਸ਼ਬੀ ਤਾਂ ਬਿਸਮਿਲ ਕਰਾਂ ਉਹ ਮਾਤਮੀ ਅਜ਼ਾਦਾਰ ਵੱਧ ਜਾਣ ਦਿਓ ਬੱਚਿਆਂ ਤੇ ਕੋਈ ਜ਼ੁਲਮ ਕਰੇ ਉਹ ਆਦਾ ਤੂੰ ਰੋਕ ਮੈਂ ਚਾਚਾ ਛੱਡੀਆਂ ਵਾ ਜਲਦੀ ਦੇ ਨਾਲ ਉਥਾਈਏ ਜਿੱਥਾਂ ਬਿਨ ਬਾਜ਼ੂਆਂ ਦੇ ਗਾਜ਼ੀ ਦੀ ਲਾਸ਼ ਆਈ ਅਰਨੀਏ ਤੇ ਰੋ ਕੇ ਆਦੀਏ ਪਿਆ ਸਾਈਆਂ ਕਾਢ ਕਾਢ ਹੋ ਕਤਲ ਕਰੇ ਦਈ ਮੇਰੇ ਪਿਓ ਹੋ ਸ਼ਿਮਾ ਰਖਮੀਨਾ ਹਾਰ ਜ਼ਰਬ ਤੇ ਤੈਦਾ ਹੈ ਵੋ ਨਾਚੇ ਦਿਓ ਅਸਮਤ ਦਾ ਫਾ ਕਨਗੀਨਾ ਈ ਬਗੈਰ ਸਰਤਨ ਤੂੰ ਜੁਦਾ ਕੀਤੇ ਜਿੱਥੇ ਖੜੀ ਆਈ ਭੇਣ 70 ਕਦਮ ਤੇ ਕੁਰਾਨ ਚਾਈ ਖੜੀ ਆਈ ਰੋ ਰੋ ਕੇ ਆਦੀ ਆਈ ਤੇ ਕੋ ਹੁਣ ਤਾਂ ਮਿਲ ਜਾਗੀਰ ਵਸੀ ਕੁਛ ਗਿਆ ਬਛੜਾ ਜ਼ਹਰਾ ਦਾ ਪਿੱਛਾ ਹੱਟ ਲਾ ਲੈ ਮਾਤਮੇ ਹੁਸੈਨ ਮਾਤਮੇ ਹੁਸੈਨ